ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸਵਾਗਤ ਕਰਦੇ ਹਾਂ ਜੀ ਕਾਰ ਕਿੰਗ ਜੀਰਾ ਦੇ ਵਿੱਚ। ਭਾਜੀ ਹੁਣੀ ਆਪਣੇ ਕੋਲੇ ਅੱਜ ਇਹ ਡਿਜ਼ਾਇਰ ਗੱਡੀ ਲੈ ਕੇ ਆਏ ਨੇ। ਇਹ ਕਹਿ ਰਹੇ ਨੇ ਕਿ ਗੱਡੀ ਦੇ ਵਿੱਚ ਪੈਕਅਪ, ਐਵਰੇਜ ਅਤੇ ਧੂਏ ਦੀ ਪ੍ਰੋਬਲਮ ਹੈਗੀ ਆ ਔਰ ਨਾਲ ਹੀ ਨਾਲ ਇੰਜਣ ਦੀ ਬਹੁਤ ਜ਼ਿਆਦਾ ਸਾਊਂਡ ਦੀ ਆਵਾਜ਼ ਆ ਰਹੀ ਹੈ। ਹੁਣ ਆਪਾਂ ਗੱਡੀ ਨੂੰ ਕਰ ਰਹੇ ਹਾਂ ਜੀ ਡੀਕਾਰਬੋਨਾਈਜ਼। ਉਸ ਤੋਂ ਬਾਅਦ ਗੱਡੀ ਦੇ ਰਿਵਿਊ ਭਾਜੀ ਹੁਣਾਂ ਤੋਂ ਲਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਕਾਰ ਕਿੰਗ ਜੀਰਾ ਦੇ ਵਿੱਚ। ਅੱਜ ਇਹ ਬਾਈ ਜੀ ਆਪਣੇ ਕੋਲੋਂ ਸਵਿਫਟ ਗੱਡੀ ਦੀ ਡੀਕਾਰਬੋਨਾਈਜ਼ ਕਰਵਾ ਕੇ ਗਏ ਨੇ। ਆਪਾਂ ਬਾਈ ਜੀ ਹੁਣਾਂ ਨੂੰ ਪੁੱਛਦੇ ਹਾਂ ਕਿ ਬਾਈ ਜੀ ਤੁਹਾਡੀ ਗੱਡੀ ਦਾ ਕੀ ਫਰਕ ਪਿਆ ਹੈਗਾ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ ਤੁਹਾਡਾ? ਕੀ ਨਾਮ ਹੈਗਾ ਜੀ ਤੁਹਾਡਾ? ਗਗਨਦੀਪ ਸਿੰਘ ਜੀ। ਕਿਹੜੀ ਜਗ੍ਹਾ ਤੋਂ ਆਏ ਜੀ ਤੁਸੀਂ? ਗੰਨਾ ਪਿੰਡ ਜੀਰਾ ਜੀ। ਤੁਸੀਂ ਬਾਈ ਜੀ ਆਪਣੀ ਗੱਡੀ ਦੀ ਡੀਕਾਰਬੋਨਾਈਜ਼ ਕਰਵਾਈ ਆ, ਕੀ ਤੁਹਾਡੀ ਗੱਡੀ ਦੇ ਵਿੱਚ ਫਰਕ ਪਿਆ ਜੀ? ਜ਼ਮੀਨ ਅਸਮਾਨ ਦਾ ਫਰਕ ਪਹਿਲਾਂ ਨਾਲੋਂ ਤਾਂ ਕੀ ਪੈ ਗਿਆ ਜੀ? ਤਾਂ ਇਹਦੀ ਪੇਕਅਪ ਬਹੁਤ ਘੱਟ ਸੀ। ਠੀਕ ਹੈ ਜੀ। ਦੂਜੇ ਨੰਬਰ ਤੇ ਧੂਆਂ ਬਹੁਤ ਜ਼ਿਆਦਾ ਉਠਾਉਂਦੀ ਸੀਗੀ। ਠੀਕ ਹੈ ਜੀ। ਤੇ ਜਿਹੜਾ ਕਿ ਹੁਣ ਬਿਲਕੁਲ ਛੱਡ ਗਈ ਆ। ਪੇਕਅਪ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਵਾ। ਥੋੜਾ ਜਿਹਾ ਐਵਰੇਜ ਦਾ ਵੀ ਫਰਕ ਪਿਆ ਪਹਿਲਾਂ ਨਾਲੋਂ। ਠੀਕ ਹੈ। ਇੱਕ ਨਾ ਦੂਸਰੇ ਗੇਅਰ ਦੇ ਵਿੱਚ ਜਦੋਂ ਆਪਾਂ ਸਲੋ ਤੇ ਪੈਰ ਚੱਕਦੇ ਸੀ ਐਕਸੀਲੇਟਰ ਤੋਂ, ਝੜਕੇ ਬਹੁਤ ਦਿੰਦੀ ਸੀ। ਠੀਕ ਹੈ। ਯਾਨੀ ਕਿ ਪੈਰ ਰੱਖਣਾ ਪੈਂਦਾ ਸੀ, ਬੰਦ ਵੀ ਹੁੰਦੀ ਸੀਗੀ। ਇਹ ਪ੍ਰੋਬਲਮ ਦੇ ਚੱਕਰ ਦੇ ਵਿੱਚ ਮੈਂ ਇੰਜੈਕਟਰ ਵੀ 2 ਵਾਰਾਂ ਪਟਾ ਕੇ ਸਾਫ਼ ਕਰਵਾ ਲਏ ਆ, ਪਰ ਨਹੀਂ ਹੱਲ ਹੋਇਆ। ਹੋਰ ਵੀ EGR ਵਾਲ ਵਗੈਰਾ ਵੀ ਸਾਫ਼ ਕਰਾਇਆ, ਨਹੀਂ ਹੱਲ ਹੋਇਆ। ਤੇ ਹੁਣ ਜਿਹੜਾ ਕਿ ਬਿਲਕੁਲ ਪ੍ਰੋਪਰ ਸੈੱਟ ਆ। ਤੁਸੀਂ ਸਾਡੀ ਇਸ ਸਰਵਿਸ ਤੋਂ ਕਿੰਨੇ ਕੁ ਸੰਤੁਸ਼ਟ ਹੈਗੇ ਹੋ ਜੀ? ਬਹੁਤ ਜ਼ਿਆਦਾ। ਮੈਂ ਗੱਡੀ ਵਿਕਾਊ ਹੀ ਲਾਈ ਹੋਈ ਸੀ। ਠੀਕ ਹੈ ਜੀ। ਹੁਣ ਮੇਰਾ ਮਨ ਕੇ ਨਹੀਂ ਵੇਚਣੀ ਵੀ ਇੰਨਾ ਕੁ ਮੈਂ ਤੋਂ ਤੰਗ ਸੀਗਾ। ਚਲੋ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।